हेलो हेलो जी। अच्छा मैं तेनू पहले भी 5 तो 7 गालां कीतियां ते तेनू मैं आख्या कि एक वारी साढ़े घर आ साढ़े घर की बिजली खराब हुई हुई है पर तू सुनदा ही नहीं पिया। जी सरदार जी मैं ते शादी है बच्चियां दी सुनता ते उधर जांदा पिया जी। सुनता ते बाद दे जावी, एक मिनट तू पहले तू इत्थे आ। जी ठीक है सरदार जी मैं आ जा। ते ज्यादा है आकड़ उकड़ ना भी खाई कर। अच्छा जी ठीक है जाय ना होवे ता काट फोन। ओए तमाशा बनया पिया तू मैंने दस तो दे सुनता ते क्यों जाऊ चलियो मेरी इज्जत नहीं करे ते तू ना दे नाल तू ना दे घर चंगा जाके बैठ सकदा है। कौन तू मैंने दस तो बिलादरी बैठी होवे चंगी होवे जामणा पंदा बुवे ते बिलादरी ते छड़ मैं तेरी इज्जत नहीं जले तेरी इज्जत दी इज्जत नहीं करे ते बिलादरी की सेरे च मारना है मोर। लाल सोण सिमरन मेरी मेरा जे काम दे बेचना दखल अंदाज ये ना दिखती करो। दखल अंदाजी मैं देनी है जिथे मैं नहीं गल चंगी लगनी मैं उथे बोलना है। मेरा पितरेर है मैं नहीं छाड़ सकता मेरा खून है बड़ा खून है जे कल नो ते जे अच्छू एम जे उस मेरे ते भी इल्जाम लाए तेरे ते भी इल्जाम लाए तेरे हत्थी पौन तक गया एम जे उस बैग बांध के रखे ते जावे असी बाहर निकला ते उस कतल काट छना ते आज बड़ा सक्का बनया खल है। ओ तू पहले दे जवाइयां केडियां प्यार दी गल्लां हुंदियां सुकून नाल बंद ब्यास से सुख नाल सुत्ता ते सुख नाल उठिया उस टाइम मोए कोई ना हो ओनी ओनी पता नहीं तन की होया जांदा गल्लां जड़ियां ना औलाद जड़ी आंदे वल सिखैंदी है जदों दा मैं इस घर आईया ना ते घर मेरा मापे घर नु बना के रखना लेकिन ए नानी जड़ी है तोण तोणे ना ते नेत दा शोर शराबा मैं नहीं चंगा लगदा आज तेरी दा नाय कीता आ ती हुण कोई नहीं जाओ हुण कोई नहीं जाओ सरदार ने सदाया है उल्टा तू पता नहीं किवें किवें गल्लां करदी पई मैं करनी है सच्चियां जे घोट लस्सी दा भी ना देवा हाय हाय साडे भिरा इत्थे कमा कमा के थक गया साडे पितरेरे खून है तू ते साडे खून दी नहु तां तां शायद देख के नहु राजी। अच्छा ठीक है सिर नु पीड़ ना चाड़ तेरे सिर नु बाली पीड़ चढ़दी है जिदे जांदा पे ओदे ना जावे जे ओदे जेड़े काम जांदा पे ओदे जा। ओए हुण सरदारां दे घर पे जाना उहनां दी बिजली खराब होई पई ओदे वग जा पर ओदे ना जा। तमाशा बनाया तू समझ तमाशा दे मैं तमाशा ही लगदी आ तमाशा बनायो होया कल तक वड बैरियां ते हुण हो सके बड़े खले हैं ये हाले तिकर कमी कमी नहीं आया। अंदर आ जा जी। अस्सलाम वालेकुम। वालेकुम अस्सलाम। पक्का चंगा प्यारी प्यारी ता खराब हुई होगी थले बाओ थले नहीं आख्या इत्थे बाओ चार पाई ते नहीं जी मुनासिब नहीं गाल जी ऐडा तू मासूम कौन हूं जिड्डा तू बनया होया ठीक है ना ए सिर्फ एक बहाना हा मेनू तैनू सदवावण दा इत्थे समझ आई ना। सरदार जी आ रखो मैं बहुत गरीब हां ते मैं इतनी असीयत दा मालिक नहीं कि मैं थोड़े कोले इत्थे अंदर कमरे च आके बैठ जावां। पहले ता आवाज नीवी नाल मेरे नाल गल कर फिर मेरे नाल कोई किसे किस्म दी भी गल करनी है ना थोड़ा जिहा अपना जेड़ा लहजा है ना ए सही करके मेरे नाल गल कर। सरदार जी थोड़ी जात की तेरी मेरी औकात की तेरी जुरत किवें आई ते तैनू मैं 50 फोन कीता है तेरी ताक ही नहीं पई मेरे फोन ते के आ कर दी पई है फोन मैं जाना है नहीं जाना मैं तेनु कितने फोन किए कितनी बारी मैं तेनु आके मेरी गाल छोड़ के जा के और तू मेनू कूड़िया कितनी खलोता है। सरदार जी और भी काम होंदे ने और भी आर्डर होंदे ने साडे कोल उन्ना दे भी काम करने होंदे ने। ओए एडा तू इथे आर्डर लेंदा पे है पहली गल ते ना सरदार जी मैं थोड़े कोल लै खांदा कोई नहीं मैं अपना कमेंदा ते अपना खांदा। या अल्लाह मेरी तौबा सफा ए दसो तिदू आंदा पे जी सरदारा सदाया मैं तैनू सरदारा च सदाया होंदा है अज तू बाद तू इस राह ते भी मैनू नजर आया ना ते तेरियां बोटियां तू ते ठसे। सरदार जी मेरी कोई गलती नहीं मैं फोन करके सदाया इन्हें जी फोन तर ते सदाया ने और मिस्त्री जो नहीं इत्थे तू साडा प्यार दिखा है साडी नफरत नहीं जे साडी नफरत वेथी ना ते तेरा लहू तू ते पिसे चल नहीं चल अज तू बाद एदे तू लथिया ना मुड़ वेसी तेरी मैं थी हालत तेरे ना मेरी दस दौर ना सुन ला तेरा साइया छू है ना है हां जी अदर अज तू बाद ओ साडे तिसे धारा लत निदा में आ दिया ना तो तू ते लो पीछे तेरा भी ते ओदा भी क्यों सरदार जी की अच्छू कीता है अच्छू ते देता अच्छू साड़ी इज्जत दा छवाड़ तरे ना पे अच्छू इंज कर ही नहीं सकदा अच्छू मेरे घर आ जाओ जान जान दे मैं सूट मेरे ना पे हैं मैं जुड़ा मैं अपने घर वाले दी सौ देनी है मेरा घर वाला इंदा नहीं सिमरो दाल सुन अदर अच्छू घर आवे ते ओनु मेरा पैगाम दे छड़ी नहीं तो दूई बारी मैं आयो ना मैं तैनू लेते जासा
ਇਹ ਗੱਲ ਮੇਰੀ ਯਾਦ ਰੱਖੀ ਸਰਦਾਰ ਜੀ ਕੁਝ ਹੋਸ਼ ਨਾਲ ਗੱਲ ਕਰੋ ਮੈਂ ਵੀ ਕਿਸੇ ਦੀ ਇੱਜ਼ਤ ਆ ਕਿਸੇ ਦੀ ਇੱਜ਼ਤ ਆ ਸਾਡੀ ਇੱਜ਼ਤ ਨਹੀਂ ਤੁਮੀ ਹੋ ਤੇ ਤੁਮੀ ਬਣਦੇ ਰਹੋ ਸਾਡੇ ਸਿਰ ਤੇ ਨਾ ਛੱਡੋ ਅੱਛੂ ਤੂੰ ਇਹ ਕੀ ਕੀਤਾ ਅੱਜ ਤੂੰ ਘਰ ਹਾਲ ਹੈ ਚਾਹੇ ਮੈਂ ਸਰਦਾਰ ਬੋਰ ਕੇ ਗਿਆ ਮੈਂ ਤੈਨੂੰ ਦੱਸੇ ਸਾ ਵੀ ਤੂੰ ਕਿਹੜਾ ਘਰ ਮੈਂ ਤੇ ਚੰਗਾ ਤੇ ਹੈ ਸਾਬਾਨ ਤੇ ਉਹ ਆਂਦੇ ਆਂ ਦੂਸਰੋਂ ਕੇ ਫੱਡੋ ਮੇ ਲੱਤ ਮੱਤ ਗੱਤ ਤੇ ਤੂੰ ਜਿਹੜਾ ਥੱਲੇ ਕਰ ਮੁੱਛਾਂ ਬਲ ਹਰ ਟਾਈਮ ਤੂੰ ਤਾਂ ਸੜਦਾ ਹੀ ਰਹਿੰਦਾ ਮੇਰੀਆਂ ਮੁੱਛਾਂ ਬੇਸ਼ੁਮਾਰ ਹੈ ਅਗਲੀ ਰਾਤੀ ਨਾ ਮੇਲੇ ਦੀ ਗੱਲ ਉਹ ਵੱਡੀਆਂ ਨਾਲ ਤੇਰਾ ਸ਼ਰਾ ਉਹ ਸਕੂਟਰ ਵਾਲੇ ਨਾਲ ਤੇਰਾ ਸ਼ਰਾ ਟਰੈਕਟਰ ਵਾਲੇ ਨਾਲ ਟੇਪ ਜੂ ਚਲਿੰਦਾ ਹੈ ਆਪਣੇ ਟਰੈਕਟਰ ਤੇ ਤੈਨੂੰ ਉੱਚੀ ਚਲਾਵੇ ਮੱਠੀ ਚਲਾਵੇ ਤੈਨੂੰ ਅਗਲੀ ਰਾਤੀ ਮੇਲੇ ਤੇ ਬੜਾ ਸਵਾਦ ਆਇਆ ਭਾਈਆ ਕੀ ਹੋਇਆ ਤੇ ਕਾਵੜੇ ਹੋਇਆ ਨਾ ਸਲਾਮ ਨਾ ਦੁਆ ਉਹ ਜਿਹੜੀਆਂ ਨੇ ਬਦਨਾਮੀ ਉਹ ਇੰਨੇ ਸਮਝੋ ਬਈ ਹਵੇਲੀ ਦੀਆਂ ਧੱਧਾਂ ਤੇ ਚੜ੍ਹ ਆਈ ਤੇ ਸਾਡਿਆਂ ਵਿਹੜਿਆਂ ਚੋਂ ਦਰੱਤਾਂ ਮਾਰਨ ਵਾਲੀ ਆਏ ਤੁਸੀਂ ਤਾਂ ਮੇਲੇ ਤੇ ਜਾਓ ਨਾ ਠੁਸਰਿਆਂ ਦੇ ਉੱਤੋਂ ਥਲੋ ਤੇ ਪੈਸੇ ਸੱਟ ਅਗਲੀ ਰਾਤੀ ਮੈਂ 50,000 ਰੁਪਇਆ ਸੱਟਿਆ ਖੁਸਰਾ ਮੈਨੂੰ ਪਸੰਦ ਆ ਗਿਆ ਮੈਂ ਨਾ ਕਨਾਲ ਬੋਂਦੀ ਚ ਵੇਚੀ ਮੈਂ ਆਖੇ ਖੁਸਰੇ ਮੇਰੇ ਮੁਕਾਬਲੇ ਚ ਇੱਕ ਹੋਰ ਚੋਰ ਆ ਗਏ ਮੈਂ ਪੈਸੇ ਸੱਟੇ ਲੇਕਿਨ ਉਹ ਹਟ ਗਿਆ ਮੈਂ ਸਟੈਂਦਾ ਰਹਿ ਬਸ ਦੀ ਲੰਨਾ ਤੋਸ ਜਈ ਅੱਜ ਕੀਤੀ ਆਈ ਜਾਂ ਚੋਰ ਰਣਣੇ ਨੂੰ ਪੈਸੇ ਦਿੱਤੇ ਹੀ ਨਹੀਂ ਜਾਂ ਕਿਸੇ ਦਾ ਬਿੱਲ ਭਰੇ ਜਾਂ ਕਿਸੇ ਦੇ ਮਕਾਨ ਦਾ ਇਹੋ ਜੀ ਗੱਲਾਂ ਦਰਾ ਸੱਚ ਦੇ ਮੈਂ ਇਹ ਵੀ ਨਾਂ ਨਿਕਲਦਾ ਉੱਥੇ ਇਤਨੇ ਬੰਦੇ ਨੇ ਫਲਾਣੇ ਤੇਰਾ ਨਾਂ ਨਿਕਲੇ ਵਾਜਦ ਦਾ ਵਿਰਾ ਵੇਖ ਖੁਸਰੇ ਤੂੰ ਭਾਈ ਮੇਰਾ ਇੱਥੇ ਨਾਂ ਨਾ ਆਵੇ ਖੈਰੀ ਤੂੰ ਹੀ ਗੱਲ ਸੁਣੋ ਖੈਰੀ ਖੈਰੀ ਤੂੰ ਨਾਂ ਨਿਕਲਿਆ ਥਲਾਏ ਪੂਰੀ ਬਿਲਾਤਰੀ ਤੇ ਪੂਰੇ ਥੇਂਡੇ ਵਿੱਚ ਕੀ ਹੋਇਆ ਦੱਸ ਤਾਂ ਸਹੀ ਮੈਨੂੰ ਤੂੰ ਇਹ ਦੱਸੋ ਭਾਈ ਜਿਹੜੀ ਮਾਂ ਨੂਰ ਹੈ ਤੇ ਨਾਦੀਆ ਹਾਂ ਉਹ ਰਿਸ਼ਤੇ ਅਲੂ ਭਲਾ ਤੁਹਾਡੀਆਂ ਤੀ ਲੱਗਦੀਆਂ ਸਾਡੀਆਂ ਕੁਝ ਵੀ ਨੂੰ ਲੱਗਦੀਆਂ ਗੱਲ ਕਿਉਂ ਨਹੀਂ ਸਾਡੀਆਂ ਲੱਗਦੀਆਂ ਸਾਡੀਆਂ ਰਿਸ਼ਤੇਦਾਰ ਹਨ ਮੇਰੀ ਪਿਤਰੇਰ ਲੱਗਦੀ ਹੈ ਮਾਂ ਨੂਰ ਉਹਦੀ ਦੀ ਜਾ ਕੇ ਲੱਗੀ ਬੱਤਰੀ ਜਾਂ ਪਿਤਰੇ ਨੂੰ ਪਿਤਰੇਰ ਕਰ ਲਾ ਗੱਲ ਸੁਣ ਮੂੰਹ ਤੇ ਤੱਪੜਾ ਚਾੜ ਲਈਏ ਨਾ ਤੇ ਇਹ ਨਹੀਂ ਵੀ ਬੋ ਨੱਥ ਨੂੰ ਨਹੀਂ ਆਉਂਦੀ ਤਾਂ ਵੀ ਆਉਂਦੀ ਹੈ ਗੱਲ ਇਹ ਅੱਛੂ ਵੇਦੇ ਪਏ ਉਹ ਜਿਹੜਾ ਹੈ ਮੋਟਰਾਂ ਛੋਟਰਾਂ ਬਣਾਈਂਦਾ ਓਏ ਉਹਨਾਂ ਦਾ ਮਾਮਲਾ ਤੇ ਆਪ ਮੋਕ ਲਈ ਸੈਂ ਤੂੰ ਮਿਹਰਬਾਨੀ ਕਰ ਸੱਥ ਦੇ ਮੇਰੇ ਉਹਨਾਂ ਦਾ ਹੁੰਦੇ ਪੈਣ ਤਾਂ ਤੂੰ ਉੱਠ ਜਾ ਜਦੋਂ ਧੈਰਤ ਦੀ ਦਾਲ ਆ ਜਾਵੇ ਉਦੋਂ ਤੂੰ ਤੜਿੰਦੇ ਬਸ ਧੈਰਤ ਦੀ ਦਾਲ ਆ ਜਾਵੇ ਨਿਕਾ ਕਿਉਂ ਵੜਿੰਦਾ ਕਿ ਦਾਲ ਸੁਣ ਓਏ ਦਾਲ ਸੁਣ ਨਿਤਾ ਦਾਲ ਸੁਣ ਇਹ ਮੈਨੂੰ ਦੱਸ ਬਲਤੇ ਜੂ ਉਹਦੇ ਚ ਹਿੱਤ ਵੱਧ ਜਾਵੇ ਤੀ ਸਦੇਵਣੀ ਵਾਜੇ ਦੀ ਪਿਤਰੇਰ ਵੱਧ ਦਈਏ ਹਾਂ ਹੈ ਮੈਂ ਜੇ ਟੁਰਾ ਤਾਂ ਗੱਲ ਕਰੀ ਅੱਛਾ ਜਿਹੜਾ ਉਹ ਅੱਛੂ ਹੈ ਉਸ ਭਾਈ ਅੱਧੀ ਰਾਤ ਰਾਹ ਦਿੱਤੇ ਹੋਏ ਨੇ ਉੱਥੇ ਅੱਜ ਮੈਂ ਤੇਰੀ ਮਸੇਰ ਲੱਗਦੀ ਤੂੰ ਡੱਕ ਲਾ ਅੱਜ ਮੈਂ ਛੰਡੀਆਂ ਨਾ ਸੁਣੂ ਜਿਹੜਾ ਮੇਰੇ ਤੋਂ ਹੁੰਦਾ ਮੈਂ ਤੀਤਾ ਤੁਸੀਂ ਚੂੜੀਆਂ ਪਾਤੇ ਨਾ ਘਰ ਬੈ ਤੇ ਤਾੜੀਆਂ ਮਾਰ ਚੂੜੀਆਂ ਅੱਛੂ ਜਿਹੜਾ ਬਦਮਾਸ਼ ਹੈ ਨਾ ਮੈਂ ਉਹਨੂੰ ਡੱਕ ਲਈ ਸਾਂ ਤੂੰ ਤਾਂ ਪਹਿਲੇ ਦੇ ਤੂੰ ਠੱਡਾ ਤੈਨੂੰ ਮੈਂ ਅੱਗਿਆਂ ਦਾ ਪਿਆ ਵੀ ਐਵੇਂ ਜਿਹੜਾ ਨਾ ਆ ਮੈਨੂੰ ਇੰਨਾ ਕਮੀਆਂ ਕਰਿਆਂ ਦਾ ਕੋਈ ਨਾ ਡਰੋ ਡਰੇ ਤਾਂ ਤੂੰ ਡਰੇ ਮੈਂ ਕੋਈ ਨਾ ਡਰਦਾ ਕਿਸੇ ਤੋਂ ਇਸ ਟਾਈਮ ਵਾਸਤੇ ਤੈਨੂੰ ਮੇਰੇ ਥੂਨ ਦੀ ਵੀ ਲੋੜ ਪਵੇ ਉਹ ਥੂਨੋ ਤੂੰ ਜਾ ਕੇ ਉਹਨਾਂ ਦਾ ਸਿਰ ਚ ਪਾੜ ਉਹਨਾਂ ਨੂੰ ਕਤਲ ਕਰ ਤੇ ਸਾਡੇ ਹਾਲ ਨਾ ਮੈਂ ਇਸ ਦੇ ਨਾਲ ਹਾਂ ਤੱਲਾ ਨਹੀਂ ਤੇ ਤੂੰ ਕੱਲਾ ਲਗਾ ਜਾ ਕੇ ਤੱਲਾ ਨਹੀਂ ਓਏ ਮੈਂ ਜਾਵਣੀ ਵਾਜਦ ਬਿਰਾਈ ਨਾਲ ਮੈਂ ਡੱਕਣਾ ਜਾਂ ਤੇਰਾ ਦੀਵਾ ਬਲ ਨਹੀਂ ਤੇ ਜਾਂ ਮੇਰਾ ਇਹ ਹੁਣ ਪੁੱਛੋ ਥੱਕ ਦੇ ਵਿੱਚ ਇਹ ਤੈਨੂੰ ਮੈਂ ਦੱਸੀ ਜਾਵਾਂ ਤੇ ਆਪ ਨਾ ਲੜਿਓ ਵਾਜਦ ਤਾਨੀ ਚਰਖਾ ਕੇ ਤੇ ਇਹ ਤੈਨੂੰ ਭੜਕਾਵੇਂ ਆਇਆ ਉਸ ਤੈਨੂੰ ਭੜਕਾ ਸਕਿਆ ਠੱਡੀ ਸੋਹਣੋ ਸਾਨੂੰ ਕੋਈ ਲੋੜ ਹੋ ਬੰਦਿਆਂ ਕੋਲ ਉਹਨਾਂ ਨੂੰ ਜੋ ਮੁੱਖ ਚਾਟ ਕਰ ਸੇ ਇੱਥੇ ਮੇਰੇ ਖਿਆਲ ਕਰ ਉਹਨਾਂ ਜੋ ਮੁੱਖ ਚਾਟ ਕਰ ਸੇ ਬੰਦੇ ਆਖ ਸਨ ਮੀਆਂ ਤੂੰ ਨਿਕਾਹ ਕਾਰਖਾ ਇੱਥੇ ਤੇ ਸਾ ਹੀ ਬਾਣੋ ਨਹੀਂ ਮੈਂ ਇੱਕ ਵਾਰੀ ਜਾਵਣੀ ਪਿਤਰੇ ਨਹੀਂ ਨਹੀਂ ਮੈਂ ਜਾਵਣਾ ਤੂੰ ਨਨ ਮੈਡਕ ਐਵੇਂ ਲਾਈ ਮਚਕਾਈ ਕਰ ਗਈ ਤੇ ਅੱਗੇ ਵੀ ਤਾਂ ਵਧਾਂ ਐਵੇਂ ਸਮੇਂ ਜੋ ਇੱਥੇ ਆਇਆ ਨਹੀਂ ਬਦਨਾਮੀ ਹੁੰਦੀ ਛੋਰ ਕੇ ਆਖ ਸਨ ਵਸੀਮ ਦੀ ਪਿਤਰੇਰ ਤੇ ਉਹ ਆ ਇੱਧਰ ਦੀ ਕੰਮੀ ਕੀਰੇ ਵੜੇ ਹੋ ਜਾਂਦੇ ਮੈਂ ਇੱਕ ਵਾਰੀ ਜਾਵਣਾ ਹੀ ਜਾਵਣਾ ਓਏ ਕਿਸੇ ਦਾ ਆ ਮੈਂ ਤੁਨੂੰ ਹੋਏ ਵਿਖਿੰਦਾ ਤੂੰ ਵੇਖ ਨਾ ਅੱਖੀ ਨਾਲ ਅੰਦਰ ਵੜਿਓ ਤੂੰ ਵੇਖ ਸਕਦਾ ਮੈਨੂੰ ਵਾਜਦ ਵੇਖ ਸਕਦਾ ਬੜਾ ਪੁੜੀਆਂ ਦਾ ਤੇ ਆਪਣਾ ਚੰਗਾ ਪੁਣਾ ਤੂੰ ਆਪਣੀ ਦੀ ਬਣੇ ਕਰਾਇਆ ਆਪਣੀ ਮੈਨੂੰ ਪਤਾ ਮੈਂ ਇੱਕ ਵਾਰੀ ਤਾਂ ਜਾ ਸਾਂ ਜਾ ਮੇਰੇ ਕੋਲ ਜੂਆਂ ਵਿਖਾਈ ਰੱਖੀਆਂ ਕਾ ਅੰਮੀ ਤਾਂ ਹੀ ਤੂੰ ਤੇਰੇ ਕੋਲ ਜੂਆਂ ਨਹੀਂ ਮੂੰ ਵਿਖੈਂਦੇ ਤੂੰ ਸੇਰ ਦੇ ਵਾਲ ਹੀ ਬੂੰ ਪੱਟਦੀ ਏ ਬਸ ਸੱਚਾ ਵੀ ਗੰਟ ਮਲੂਕ ਬਣੀ ਰਹਿੰਦੀ ਏ ਇਧਰ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਉਹ ਅੱਛੂ ਤੁਹਾਡੇ ਹਲ ਕੀ ਕਰਨ ਆਉਂਦਾ ਕੁਝ ਹਯਾ ਨੂੰ ਹੱਥ ਮਾਰ ਲੋ ਲੋਕ ਆ ਕੇ ਸਾਨੂੰ ਗੱਲਾਂ ਕਰਦੇ ਉਹ ਆਉਂਦੇ ਕਿ ਤੇਰੀ ਪਿਤਰੇਰ ਉਸ ਨਾਲ ਬੈੜੀਏ ਵੇਖ ਗੱਲ ਸੁਣ ਮੇਰੀ ਮੇਰੇ ਘਰ ਆਵੇ ਕਾਲਾ ਚੋਰ ਮੈਂ ਆਪਣੇ ਘਰ ਦੇ 100 ਕੰਮ ਆਉਂਦੇ ਨੇ ਕਰਾਉਣੇ ਆਉਂਦੇ ਨੇ ਤੈਨੂੰ ਮੈਨੂੰ ਆਖ ਕੇ ਤੇ ਹੋਰ ਤੁਸੀਂ ਸਾਡੇ ਘਰ ਦੇ ਆ ਕੰਮ ਕਰਦੇ ਨੇ ਡੇਲੀ ਕਿਹੜੇ ਤੁਹਾਡੇ ਕੰਮ ਆਉਂਦੇ ਨੇ ਇੱਥੇ ਜਿਹੜੇ ਡੇਲੀ ਤੁਹਾਡੀ ਬਿਜਲੀ ਖਰਾਬ ਹੋਈ ਕਿਉਂ ਸਭ ਤੋਂ ਪਹਿਲੇ ਤਾਂ ਆਸਤਾ ਗੱਲ ਕਰ ਮੇਰੀ ਮਾਂ ਨਾਲ ਠੀਕ ਹੋ ਗਿਆ ਨਾ ਤੂੰ ਨਿੱਕੀ ਹੈ ਤਾਂ ਨਿੱਕੀ ਰਹੋ ਸਭਾ ਨੂੰ ਸੰਭਾਲ ਕੇ ਗੱਲ ਕਰ ਨਿੱਕੀ ਚੁੱਪ ਕਰ ਇੱਕ ਮਿੰਟ ਨਾ ਬਿਆ ਤੂੰ ਤੇਰੀ ਜੁਰਤ ਕਿਵੇਂ ਹੋਈ ਹੈ ਮੇਰੇ ਘਰ ਆ ਚੱਕ ਮੈਨੂੰ ਆ ਕੇ ਗੱਲਾਂ ਸੁਣਾ ਤੁਹਾਡੀ ਕਿਵੇਂ ਜੁਰਤ ਹੋਈ ਹੈ ਕਿ ਤੁਸੀਂ ਸਾਡੀ ਪਿਤਰੇ ਰੋ ਕੇ
खबरदार बाद आवन दी आराम करो क्यों ना हो सी ए मेरे प्यो दी जगह है ठीक है ना असा मेरी मां मेरे प्यो तो बाद इस घर दी जिम्मेवार है ठीक है ना ते साडे घर काला चोर आवे थानू नहीं तकलीफ होनी चाहिए मैं मजदूरी करके मैं घर बनाया कोई ब्याहसी वाला मैंने घर बना के नहीं दिता चलो मैं उस बदमाश ने डाक ले से तोड़ी ता टांड कोई नहीं खत्म होनी तो मैं उस डाक ले गाड़ियां अपनियां पहले जाके डको जिन्ना दी 24 घंटे टाटा मैं तो तन्नू आप लूथा मारना ਤੈਨੂੰ ਤਮੀਜ਼ ਤੋਂ ਪਾਣੀ ਗਾਲ ਕਰਨ ਦੀ ਯਾ ਇੱਜ਼ਤ ਇੱਜ਼ਤ ਇਨਸਾਨ ਦੀ ਤਮੀਜ਼ ਨਾ ਹੋਵੇ ਤਾਂ ਆਪਣੀਆਂ ਥੋੜੀਆਂ ਆ ਗਾ ਧੱਕੇ ਖਾਂਦੀਆਂ ਵਧੀਆਂ ਤੁਸੀਂ ਆ ਕੇ ਸਾਨੂੰ ਨਸੀਹਤ ਦੇਵਣ ਆ ਗਏ ਹੋ ਸਾਡੀਆਂ ਨੂੰ ਤਾਂ ਚੋਖ ਖਵੇਂਗੇ ਪੂਰੇ ਮਲਣੀਆਂ ਉਦਲੋ ਤੁਸੀਂ ਤਮੀਜ਼ ਦਾ ਦਾਇਰੇ ਚਰਾਓ ਸਮਝ ਆਈ ਨਾ ਹੱਥ ਉਤਰਾ ਮੇਰੇ ਤੇ ਜਾ ਹਾਜੀ ਨਹੀਂ ਦੋ ਮੈਂ ਬੈਠਿਓ ਮੈਂ ਉਸ ਬਦਮਾਸ਼ ਨੂੰ ਬੈਠਾ ਨਾ ਹੋਵੇ ਤੇਰੇ ਤੇ ਮੈਂ ਕੇਸ ਕਰਵਾ ਛੱਡਾਂ ਕੇਸ ਬਗੈਰਤ ਨਾ ਹੋਵੇ ਤਾਂ ਮੁੱਛਾਂ ਵਾਲਾ ਨਿੱਕੇ ਨਿੱਕੇ ਚਮਚੇ ਆ ਵੰਦੇ ਨਹੀਂ ਸਾਡੇ ਘਰ ਨੂੰ ਰੋਕਣ ਵੱਡਾ ਤੂੰ ਜਿਹੜਾ ਮਰਜ਼ੀ ਆਵੇ ਤੂੰ ਮਾਮਾ ਲੱਗਦਾ ਹੈ ਖਸਤ ਜੇ ਨਾ ਹੋਵੇ ਤਾਂ ਚੱਲ ਪਰਾਂ ਤੈਨੂੰ ਆਪ ਘਰੋਂ ਕਾਰ ਤੇ ਰੋਟੀ ਮਿਲਦੀ ਤੇ ਤੂੰ ਵੀ ਆ ਕੇ ਸਾਨੂੰ ਗੱਲਾਂ ਕਰਨ ਵਾਲਾ ਕਿਦਾਈ ਖਲੋਣਾ ਹੈ ਮਰੀ ਆਪਣੀ ਮੁੱਛਾਂ ਰੱਖ ਲਈ ਤੇ ਗੈਰਤ ਦੀ ਜ਼ਰੀ ਕੋਈ ਨਹੀਂ ਨੇ ਦਮਸ ਕੰਮ ਹੈ ਜਿਵੇਂ ਉਦਲੀ ਆਏ ਹੁੰਦੇ ਮੁੱਛਾਂ ਤੇ ਦਾੜੀਆਂ ਮੁਨਾ ਤੇ ਛੱਡੋ ਆ ਬਗੈਰਤਾ ਹੋ ਆਪ ਕੋਈ ਸਾਬਣ ਨਾ ਲੱਭਣਾ ਤਾਂ ਅੰਮੀ ਲੱਖ ਲਾਣਾ ਤੇ ਮੇਰੀ ਜ਼ਿੰਦਗੀ ਤੇ ਇਹਨਾਂ ਕਮੀਨਿਆਂ ਨੂੰ ਤੂੰ ਮੋਹ ਢੇਰ ਲੈਂਦੀ ਹੈ ਮੇਰੇ ਪਿਤਰੇਰ ਤੇ ਮੇਰੇ ਪਿਤਰੇਰ ਤੇ ਮੇਰੇ ਪਿਤਰੇਰ ਪਿਤਰੇਰਾ ਤੈਨੂੰ ਚੰਗੀ ਪਾਗ ਬਣਾਈ ਹੈ ਆ ਇੱਕ ਜਿਹੜਾ ਬਿਜਲੀ ਵਾਲਾ ਹੈ ਨਾ ਉਹਦੇ ਨਾਲ ਰਲਾ ਛੜਿਆ ਨੇ ਉਹ ਮੈਂ ਕੀ ਕੀਤਾ ਕਰਾਂ ਮੈਂ ਤਾਂ ਨਹੀਂ ਹੋ ਜਾਣੇ ਆਪਣੇ ਤਾਂ ਹੈ ਨਤਰੋਟ ਮੋਰ ਇਹ ਆਪਣੇ ਕੋਈ ਨੂੰ ਇਹ ਦੁਸ਼ਮਣ ਹੈ ਨਹੀਂ ਦੁਸ਼ਮਣੋ ਇਹ ਕਮੀਨਾ ਸਾਫ ਬਣੇ ਪੈਨ ਖਾਨਾ ਖਰਾਬ ਹੋਣੇ ਹੁਣ ਤੂੰ ਆ ਵੀ ਤੇਰੇ ਨਾਲ ਮੈਂ ਉਹ ਕਰਸਾ ਜਿਹੜੀ ਸੰਗਰੇ ਗੋਹ ਨਾਲ ਕੀਤੀ ਆ ਤੇ ਰੋਕਿਆ ਨਾ ਕੀ ਹੋਇਆ ਇਹ ਬੜਾ ਰੰਨਾ ਦੇ ਮੱਥੇ ਲੱਗਣ ਬਾਜ ਪਾ ਗਿਆ ਤੂੰ ਬਣਾ ਤੂੰ ਬਈ ਬੜੇ ਉਹਨਾਂ ਨੂੰ ਮੈਂ ਸਮਝਾਇਆ ਹੀ ਹੈ ਨਾ ਲੇਕਿਨ ਉਹਨਾਂ ਨੂੰ ਮੇਰੀ ਸਮਝ ਤਾਂ ਨਹੀਂ ਆਈ ਤੇ ਮੈਂ ਤੈਨੂੰ ਕੀ ਆਖਿਆ ਰੂੜੀਆਂ ਜਾਂਦੀਆਂ ਨੇ ਬਹਰਲ ਨਾ ਵਾਜਦ ਤੂੰ ਸਹੀ ਆਉਂਦਾ ਹੈ ਕਿਤੇ ਨਾ ਹੀ ਜਾਤ ਚੰਗੇ ਨਹੀਂ ਨਹੀਂ ਬਿਸਤੀ ਯਾਰ ਆ ਜੂ ਦਿਆ ਵੱਟਾ ਮਚਾਇਆ ਹੈ ਮੈਂ ਕੱਦ ਤੇ ਮਾਰਨਾ ਤਾਂ ਥੋੜ੍ਹਾ ਜਿਹਾ ਘੱਟਾ ਉੜਨਾ ਜੇ ਮੈਂ ਗਾਂਧੇ ਸੱਟਣਾ ਨਾ ਤਾਂ ਉਹ ਗਾਂਧ ਮੇਰੇ ਉੱਤੇ ਪਾਏ ਜਾਵਣਾ ਤੂੰ ਇਹ ਗਾਂਧੇ 'ਚ ਵੱਟਾ ਸੱਟ ਕੇ ਆਇਆ ਸੱਟਿਆ ਤਾਂ ਗਾਂਧੇ 'ਚ ਵੱਟਾ ਹੀ ਹੈ ਪਰ ਚਲੋ ਇਸ ਬਦਮਾਸ਼ ਨੂੰ ਇੱਕ ਵਾਰੀ ਮੈਂ ਟੱਕਰਨਾ ਆਪਣਾ ਘਰ ਸਿਆਣਾ ਹੋਵੇ ਨਾ ਤੇ ਉਤਲੇ ਕੁੱਤੇ ਬਿੱਲੇ ਨੂੰ ਕੋਈ ਨਹੀਂ ਲੱਖ ਜਿਹੜੀ ਹੈ ਨਾ ਲੱਖ ਬੰਨ੍ਹ ਸਟੀਵੇ ਨਾ ਤੇ ਕੁੱਤਿਆਂ ਮੁੜਕੇ ਦੇ ਜਾਵਾਂ ਤੂੰ ਸਹੀ ਆਉਂਦਾ ਕਿ ਨਾਲ ਨਾ ਹੀ ਜਾ ਤੇ ਕੋਈ ਨੂੰ ਇੱਜ਼ਤ ਦੇ ਕਾਬਿਲ ਹੀ ਨਾ ਦਫਾਕਾਰ ਤੂੰ ਹੁਣ ਕਿਤੇ ਜਾਊਂਗਾ ਪੈਸੇ ਲਈਆਂ ਹੋ ਸਕਿਆ ਵੀ ਆ ਚਲੋ ਮੈਂ ਵੀ ਘਰ ਜਾਂਦਾ ਪਿਓ ਅਗਾਂ ਕਿਸੇ ਨਾ ਸ਼ਾਨ ਬੇਲੀ ਕੋ ਲਵੀ ਬੇਲੀ ਦੀ ਇਹ ਜਿਹੜੀ ਗੱਲ ਹੈ ਨਾ ਇਹ ਮੇਰੀ ਡੇਡੇ ਚ ਨੂੰ ਰਾਣੀ ਬਾਈ ਸਿੱਧੀ ਗੱਲ ਬੜਾ ਇਦ ਮੈਂ ਤੈਨੂੰ ਵੱਡਾ ਮੈਂ ਇੱਕ ਦੋ ਗੱਲ ਤਾਂ ਸੁਣ ਇੱਕ ਦੋ ਬੰਦਿਆਂ ਨੂੰ ਮੈਂ ਲਾਜ਼ਮੀ ਦੱਸਣਾ ਉਹ ਅੱਗਾ ਉਹਨਾਂ ਨੂੰ ਮੈਂ ਤਾਂ ਤਕੀਦ ਕਰਸਾਂ ਵੀ ਅੱਗਾ ਨਾ ਦੱਸੇ ਮੇਰੇ ਡੇਡੇ ਚ ਅੱਲਾ ਆਖੀ ਬੰ ਉਹ ਸੈਂਟ ਤੇ ਨਾਲ ਮਾਰਿਆ ਦੋਵਾਂ ਨੂੰ ਠੀਕ ਹੈ ਤੇ ਤੂੰ ਵੀਡੀਓ ਬਣਾ ਕੇ ਆਇਆ ਕੀਤੀ ਤਾਂ ਹੈ ਇਹਨੂੰ ਮੈਂ ਕਾਲ ਹੁਣ ਆਉਂਦਾ ਹੈ ਨਾ ਤੇਰੇ ਨਾਲ ਮੈਂ ਮੁੜ ਗੱਲ ਕਰਦੀ ਹਾਂ ਆਇਆ ਵੱਡਾ ਹੈ ਜੀ ਸਰਦਾਰ ਜੀ ਅੱਛੋ ਅੱਗੇ ਮੈਂ ਤੇਰਾ ਕਰਦੀ ਰਹੀ ਹਾਂ ਹਯਾ ਵੀ ਤੂੰ ਮਾੜਾ ਬੰਦਾ ਹੈ ਤੇ ਤੈਨੂੰ ਮੈਂ ਬਲੈਕਮੇਲ ਨਾ ਹੀ ਕਰਾਂ ਤਾਂ ਜ਼ਿਆਦਾ ਬਿਹਤਰ ਹੈ ਪਰ ਹੁਣ ਨਾ ਬਹੁ ਹੋ ਗਿਆ ਆਏ ਵੇਖ ਤੇ ਹੁਣ ਮੇਰੀ ਗੱਲ ਸੁਣ ਐਵੇਂ ਦੇ ਪਿਓ ਜੀ ਮੈਂ ਤੁਹਾਡੇ ਪੈਰ ਲੱਭਦਾ ਇਹ ਅਗਾ ਕਿਸੇ ਨਾ ਵੀ ਕਿਹਾ ਮੈਂ ਤਾਂ ਮੈਂ ਜਾਨ ਤਾਂ ਟੁਰਨ ਜੋਗਾ ਕੋਈ ਨਹੀਂ ਰਹਿ ਜਾਣਾ ਅਗਰ ਤੂੰ ਚਾਹੁੰਦਾ ਹੈ ਨਾ ਕਿ ਇਹ ਮੈਂ ਵੀਡੀਓ ਤੇਰੀ ਵਾਇਰਲ ਨਾ ਕਰਾਂ ਤੇ ਮੇਰੀ ਇੱਕ ਸ਼ਰਤ ਮੰਨ ਜੀ ਜੀ ਤੁਸੀਂ ਜੋ ਵੀ ਆਖ ਸਮਾਂ ਮੰਨਸਾ ਅੱਛਾ ਤੈਨੂੰ ਪਤਾ ਹੈ ਮੈਂ ਤੇਰੇ ਨਾਲ ਪਿਆਰ ਕਰਦੀ ਹਾਂ ਮੈਂ ਚਾਹੁੰਦੀ ਹਾਂ ਕਿ ਤੂੰ ਮੇਰੀਆਂ ਅੱਖੀ ਦੇ ਸਾਹਮਣੇ ਰਹੇ ਅਗਰ ਤੂੰ ਚਾਹੁੰਦਾ ਨਾ ਕਿ ਤੂੰ ਬਚ ਜਾਵੇਂ ਮੇਰੇ ਕੋਲੋਂ ਤੇ ਮੇਰੀ ਮਾਂ ਨਾਲ ਸ਼ਾਦੀ ਕਰ ਮੇਰੀ ਔਕਾਤ ਨਹੀਂ ਜਿਤਨੇ ਮੈਂ ਤੈਨੂੰ ਉਹਨੂੰ ਚਾਟ ਮਾਰਨੀ ਹੈ ਮੈਂ ਤੈਨੂੰ ਸਮਝਾ ਸਮਝਾ ਕੇ ਥੱਕੀ ਖਲੋਤੀ ਹਾਂ ਅਗਰ ਤੇਰੀ ਔਕਾਤ ਨਹੀਂ ਤਾਂ ਨਹੀਂ ਹੈ ਨਾ ਤੇ ਮੇਰੀ ਤਾਂ ਹੈ ਨਾ ਇਹ ਵੀਡੀਓ ਵਾਇਰਲ ਕਰਨ ਦੀ ਜੀ ਖੁਦਾ ਦਾ ਵਾਸਤਾ ਮੈਂ ਬਹੁ ਗਰੀਬ ਬੰਦਾ ਬੋਲ ਮੇਰੀ ਡੀਲ ਮਨਜ਼ੂਰ ਹੈ ਜਾਂ ਨਹੀਂ ਮੈਂ ਦੁਨੀਆ ਟੁਰਨ ਜੋਗਾ ਨਹੀਂ ਰਹਿ ਜਾਣਾ ਨਾਦੀਆ ਤੇਰੀ ਮਿਹਰਬਾਨੀ ਮੈਨੂੰ ਮਾਫੀ ਦੇ ਛੱਡ ਮੈਂ ਤੈਨੂੰ ਆਖਿਆ ਮੇਰੀ ਡੀਲ ਤੈਨੂੰ ਮਨਜ਼ੂਰ ਹੈ ਕਿ ਨਹੀਂ ਇਸ ਤੋਂ ਇਲਾਵਾ ਜੀ ਜੋ 100 ਸਿਰੇ ਤੱਕ ਮੈਂ ਮੰਨਣ ਨੂੰ ਤਿਆਰ ਹਾਂ ਮੈਂ ਇਹੋ ਮੰਨਵਾਣੀ ਹੈ ਤੇਰੇ ਕੋਲੋਂ
ਇਹੋ ਤੂੰ ਪੂਰੀ ਕਰ ਮੇਰੇ ਸ਼ਾਦੀ ਹੋਈ ਸਰਦਾਰ ਜੀ ਤੁਸੀਂ ਆਖੋ ਚੱਲ ਜਾ ਅੱਖੇ ਕੋ ਦੂਰ ਹੋ ਅੱਛੂ ਤੂੰ ਮੇਰੀ ਜ਼ੇਦ ਦੇ ਤੇ ਤੈਨੂੰ ਹਾਂ ਕਿਦਾਈ ਖਲੋਂਦੇ ਆਪ ਲੂੜੀ ਵੈਂਦੀ ਆਈ ਤੇ ਲੋਕਾਂ ਨੂੰ ਮੱਤੀ ਦੇਂਦੀ ਵੈਂਦੀ ਆਈ ਐਡੇ ਪੈਸੇ ਨ ਵੱਡੇ ਗੈਰਤਮੰਦ ਜੀ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਜੀ ਸਰਦਾਰ ਜੀ ਕੀ ਹਾਲ ਹੈ ਠੀਕ ਠਾਕ ਆ ਨਾ ਹਾਲ ਪੁੱਛ ਤਾਂ ਚੰਗਾ ਹੈ ਬਿਹਤਰ ਹੈ ਕੀ ਬਣਿਆ ਜੀ ਹੁਣ ਸਾਡੇ ਖਾਨਦਾਨ ਨੂੰ ਤੂੰ ਨਹੀਂ ਉਹ ਹਜ਼ਮ ਹੁੰਦਾ ਪਿਆ ਸਾਡੇ ਘਰ ਆਉਂਦਾ ਇੰਨਾ ਉਹਨਾਂ ਦੇ ਡੇਡੇ ਪੀੜ ਪਈ ਖਲੋਤੀ ਏ ਸਰਦਾਰ ਜੀ ਮੈਂ ਗੱਲ ਤਾਂ ਨਹੀਂ ਕਰ ਸਕਦਾ ਪਰ ਮੇਰੀ ਇੱਕ ਗੱਲ ਤਾਂ ਸੁਣੋ ਗੱਲ ਤਾਂ ਮੇਰੀ ਸੁਣੋ ਅੱਛਾ ਇਹ ਕੀ ਪਿਆ ਕਰੇ ਨਾ ਮੇਰੇ ਹੱਥ ਨਾਲ ਨਾ ਪੋ ਦੱਸ ਮੈਂ ਇਹ ਗੱਲ ਪਕੜਦਾ ਇਸ ਬਦਨਾਮੀ ਨਾਲੋਂ ਬਿਹਤਰ ਤੇ ਕਿ ਤੂੰ ਮੇਰੇ ਨਾਲ ਨਿਕਾਹ ਕਰ ਲੈ ਅੱਛਾ ਇਹ ਕੀ ਪਿਆ ਨਾ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਨਹੀਂ ਜੀ ਮੈਂ ਗਲਤ ਕੋਈ ਨਹੀਂ ਆਦਾ ਪਿਆ ਜੀ ਮੈਂ ਤੈਨੂੰ ਆਦੀ ਪਈਆਂ ਇੱਜ਼ਤ ਨਾਲ ਮੇਰੇ ਘਰੋਂ ਨਿਕਲਵਾ ਸਰਦਾਰ ਜੀ ਤੇ ਗਲਤ ਕੋ ਬਦਤਮੀਜ਼ੀ ਤੇ ਕੰਮ ਰੱਖੀ ਖਲੋਤਾ ਤੈਨੂੰ ਮੈਂ ਕਿ ਦਫਾ ਵਾਂ ਮੇਰੇ ਘਰੋਂ ਸਰਦਾਰ ਜੀ ਜਿਹੜੀ ਗੱਲ ਦਾ ਮੈਨੂੰ ਡਰ ਆਈ ਉਹ ਗੱਲ ਕਰ ਵਗਾਈ ਸੂ ਮੈਂ ਮੋਢ ਮੂੰ ਨਾ ਵਾ ਅੰਮੀ ਕੀ ਹੋਇਆ ਮੇਰੀ ਧੀ ਕੀ ਹੋ ਬਣਾਈ ਸੁਣਦੀ ਤਾਂ ਹੀ ਹੈ ਵੀ ਕੀ ਹੁੰਦਾ ਪਿਆਈ ਅੰਮੀ ਤੂੰ ਮੈਨੂੰ ਦੱਸ ਜਾਂ ਨਾ ਦੱਸ ਮੈਂ ਸਾਰੀ ਗੱਲ ਸੁਣ ਲਈ ਹੈ ਤੇ ਆ ਵੇਖ ਅੱਛੂ ਨਾਲ ਸ਼ਾਦੀ ਕਰ ਲਾ ਮੈਨੂੰ ਵੀ ਹੁਣ ਨਾਦੀਆ ਖੁਦਾ ਦਾ ਖੌਫ ਕਰ ਮੈਂ ਅੱਛੂ ਨਾਲ ਸ਼ਾਦੀ ਨਹੀਂ ਕਰ ਸਕਦੀ ਅੱਗੇ ਸੁਣਦੀ ਨਹੀਂ ਉਹ ਮਾਮਿਆਂ ਦੀਆਂ ਗੱਲਾਂ ਤੇ ਮੇਰੇ ਮਨ ਮੇਰਾ ਫੁਫੇਰਾ ਦੀਆਂ ਅੰਮੀ ਮੈਂ ਵੀ ਆਦੀ ਗੰਦੀ ਐ ਅੰਮੀ ਕੁੱਤੇ ਭੋਗਦੇ ਰਹਿੰਦੇ ਨੇ ਤੇ ਰਾਹੀ ਲੱਗ ਜਾਂਦੇ ਨੇ ਤੇ ਗੱਲ ਸੁਣ ਮੇਰੀ ਮੈਨੂੰ ਵੀ ਨਾ ਇੱਕ ਪਿਓ ਦੀ ਕਮੀ ਮਹਿਸੂਸ ਹੁੰਦੀ ਤੇ ਮੈਂ ਚਾਹੁੰਦੀ ਹਾਂ ਤੂੰ ਅੱਛੂ ਨਾਲ ਸ਼ਾਦੀ ਕਰ ਲਵੇਂ ਨਾਦੀਆ ਮੈਨੂੰ ਇਹ ਗੱਲ ਅੱਛੀ ਨਹੀਂ ਲੱਗਦੀ ਮੈਂ ਨਹੀਂ ਅੰਮੀ ਤੂੰ ਮੇਰੀ ਆਰੇ ਖੁਆਇਸ਼ ਪੂਰੀ ਕੀਤੀ ਹੈ ਨਾ ਤੇ ਤਾਂ ਖੁਆਇਸ਼ ਹੀ ਕੋਈ ਨਹੀਂ ਅੰਮੀ ਤੇਰੀ ਮਿਹਰਬਾਨੀ ਸ਼ਾਦੀ ਕਰ ਲਾ ਅਲਾ ਚੁੱਪ ਕਰ ਵੇਖ ਨਾਦੀਆ ਇਹ ਗੱਲ ਮੈਂ ਤੇਰੀ ਮੰਨਦੀ ਪਈ ਹਾਂ ਅੱਗੇ ਤੈਨੂੰ ਪਤਾ ਪੂਰੀ ਬਿਆਦਰੀ ਦੀ ਮੈਂ ਲਾਣਾ ਚਾਈ ਖਲੋਤੀ ਅੰਮੀ ਜਿਸ ਟਾਈਮ ਤੂੰ ਅੱਛੂ ਨਾਲ ਸ਼ਾਦੀ ਕਰ ਲਈ ਨਾ ਪੂਰੀ ਬਿਲਾਦਰੀ ਦੇ ਮੂੰਹ ਬੰਦ ਹੋ ਜਾਵਣੇ ਮੇਰੀ ਮਾਂ ਨਾ ਇਹ ਹੀ ਸੋਚਣਾ ਕਿ ਅਸਾਂ ਜਿਹੜੀ ਗੱਲ ਆਉਂਦੇ ਆਸੇ ਉਹ ਸੱਚੀ ਨਿਕਲੀ ਹੈ ਜੋ ਕੁਝ ਮਰਜ਼ੀ ਆਉਂਦੇ ਵਰਤੇ ਲੇਕਿਨ ਤੂੰ ਇਹ ਸਾਰਾ ਕੁਝ ਆਪਣੀ ਦੀ ਪਿੱਛੇ ਕਰਨਾ ਹੈ ਨਾ ਹਾਂ ਬਾਏ ਠੀਕ ਹੈ ਮੈਨੂੰ ਇਹ ਗੱਲ ਤੇਰੀ ਮਨਜ਼ੂਰ ਹੈ ਮੈਂ ਹਾਂ ਕਰਨੀ ਇਸ ਗੱਲ ਦੀ ਚਲੋ ਕੱਲ੍ਹ ਤੇਰੀ ਸ਼ਾਦੀ ਹੈ ਅਤੇ ਮੈਂ ਮਾਂ ਦੇ ਨਾ ਕੱਪੜੇ ਪ੍ਰੈਸ ਕਰਦੀ ਹਾਂ ਸਾਰੇ ਠੀਕ ਉਹਨੂੰ ਅਸੀਂ ਤੋਂ ਕਿਹੜਾ ਉਹਦੇ ਨਾਲ ਜਾਣਾ ਤੂੰ ਇੱਥੇ ਹੀ ਨਹੀਂ ਰਹਿਣਾ ਅੱਛਾ ਚਲੋ ਤੇ ਮੁੜ ਕਿਹੜੀ ਸ਼ਾਦੀ ਟੈਨਸ਼ਨ ਹੈ ਠੀਕ ਹੈ ਚਲੋ ਮੈਂ ਤੁਹਾਡੇ ਕੱਪੜੇ ਪ੍ਰੈਸ ਕਰਦੀ ਹਾਂ ਮਿਹਰਬਾਨੀ ਅੰਮੀ ਇਸ ਕਮਲੀ ਨੂੰ ਮੈਂ ਕਿਵੇਂ ਸਮਝਾਵਾਂ ਇਸ ਤੋਂ ਮੈਨੂੰ ਇਤਨਾ ਮਜਬੂਰ ਕਰ ਛੋੜਿਆ ਕਿ ਮੈਂ ਹਾਂ ਕਰਨ 'ਤੇ ਮਜਬੂਰ ਹੋ ਗਈ ਹਾਂ ਨਾਦੀਆ ਇਹ ਸਾਰਾ ਕੁਝ ਮੈਂ ਸਿਰਫ਼ ਤੇਰੀ ਵਜ੍ਹਾ ਤੋਂ ਕਰਦੀ ਪਈ ਹਾਂ ਮੈਂ ਕੀ ਤਾਂ ਹੀ ਤੋਂ ਨਿਤ ਕੱਪੜੇ ਪਾ ਕੇ ਤੇ ਬਾਹਰ ਨਿਕਲ ਜਾਣਾ ਮੇਰੀ ਖਬਰ ਹੀ ਨਾ ਲੈਣੀ ਆ ਦੁਆ ਦੇ ਹੋ ਗਿਆ ਘਰ ਕੋ ਨਹੀਂ ਆਇਆ ਪਿੱਛੇ ਜਾਵਾਂ ਤੇ ਸਹੀ ਦੀ ਖਬਰ ਤੇ ਲਵਾਂ ਕੌਣ ਸੱਚਾ ਹੈ ਕੌਣ ਕੂੜ ਹੈ ਪਤਾ ਕਰੇ ਨਹੀਂ ਹੁੰਦੀਆਂ ਨਸੀਬਾਂ ਨਾਲ ਇਹ ਘੜੀਆਂ ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ ਤੇਰੇ ਸਰਨ ਸਜਾਇਆ ਲਾ ਕੇ ਫੁੱਲ ਜੜੀਆਂ ਮਾਸ਼ਾਅੱਲਾ ਜੀ ਅੱਜ ਤਾਂ ਦੇ ਯਕੀਨ ਕਰ ਰਹੀ ਉਭਰਿਆ ਨਾ ਮੈਂ ਜਿਹੜਾ ਬੰਦਾ ਵੇਖਿਆ ਹੱਸਦੇ ਖੇਡਦੇ ਪੈਣ ਕਾਂ ਪਰਿੰਦੇ ਜਿਤਨੇ ਵੀ ਸਾਰੇ ਖੁਸ਼ ਮੈਂ ਤਾਂ ਨਜ਼ਰ ਟਿਮਦੇ ਨਹੀਂ ਅੱਛਾ ਉਹ ਤਾਂ ਮੈਨੂੰ ਹੀ ਲੱਗਦਾ ਪਿਆ ਕਿ ਤੂੰ ਸਾਜ ਬਹੁਤ ਖੁਸ਼ ਹੋ ਅੱਛਾ ਹੁਣ ਮੈਨੂੰ ਇਹ ਦੱਸ ਹੁਣ ਤਾਂ ਮੈਂ ਤੁਹਾਨੂੰ ਸਰਦਾਰ ਨਹੀਂ ਨਾ ਸਾਧ ਸਕਦਾ ਹੁਣ ਤਾਂ ਮੈਂ ਤੇਰੇ ਬਰਾਬਰ ਦਾ ਨਾ ਨਹੀਂ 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 ਸਕਦਾ ਹੁਣ ਹੈ ਜਿਹੜਾ ਸਾਧ ਲਿਆ ਨੇ ਸਾਧ ਲਿਆ ਹੁਣ ਨਾ ਸਦਿਆ ਪੱਕੀ ਗੱਲ ਹੈ ਪੱਕੀ ਗੱਲ ਹੈ ਅਲਾ ਇੱਕ ਗੱਲ ਹੈ ਮਜਬੂਰੀ ਤੂੰ ਮੈਂ ਸ਼ਾਦੀ ਤਾਂ ਕਰ ਲਈ ਮਜਬੂਰੀ ਮਜਬੂਰੀ ਤੂੰ ਹੈ ਕਿ ਮੈਂ ਅੱਗੇ ਸ਼ਾਦੀ ਸ਼ੁਦਾ ਹਾਂ ਲੇਕਿਨ ਤੈਨ ਵੇਖ ਕੇ ਨਾ ਦਿਲ ਮੋੜ ਖੇਜ ਪਿਆ ਕਿ ਦੂਈ ਸ਼ਾਦੀ ਕਰ ਲਵਾਂ ਜ਼ਿੰਦਗੀ ਦੀਆਂ ਖੁਸ਼ੀਆਂ ਜਿਹੜੀਆਂ ਹੈ ਨਾ ਉਹ ਇਨਸਾਨ ਨੂੰ ਹਾਸਲ ਕਰਨੀਆਂ ਚਾਹੀਦੀਆਂ ਲੇਕਿਨ ਯਕੀਨ ਕਰ ਜ਼ਮਾਨੇ 'ਚ ਬੰਦਾ ਨਹੀਂ ਵੇਖਿਆ ਮੈਂ ਤੇਰੇ ਜਿਹਾ ਵਾਕਈ ਹਾਂ ਬਹੁ ਸਿਰਦਾਰ ਨਹੀਂ ਸੋਹਣੀ ਆਉਂਦੀ ਮੂੰਹ ਧਿਆਨ ਦੇ ਪਏ ਹੋ ਕਿ ਬਾਅਦ ਨਹੀਂ ਆ 100 ਗਾਰ ਹੈ ਤੇ ਸਿਰਦਾਰਾਂ ਦਾ ਤੇ ਕਾਈ ਤੇਰੇ ਰੰਗੀ ਹੈ ਹੀ ਨਹੀਂ ਰੰਗ ਕਿਉਂਕਿ ਅੱਜ ਕੱਲ ਦੌਰ ਹੀ ਹੋ ਗਿਆ ਕਿ ਮੂੰਹ ਤੇ ਕੁਛ ਆਮਦ ਕਰਨ ਦੇ ਬਾਅਦ 'ਚ ਕਾਪੇ ਗੱਤੀ ਵੇ ਗੱਲ ਇਹ ਹੈ ਜਦੋਂ ਕਿ ਸ਼ਾਦੀ ਕੀਤੀ ਕੰਮ ਤੇ ਮੈਂ ਗਿਆ ਕੋਈ ਨਹੀਂ ਤਰਾ ਦੇ ਇੱਥੇ ਰਿਆਂ ਤੇ ਚੌਥੇ ਦਿਨ ਮੈਂ ਘਰ ਜਾਣਾ ਪੈ ਗਿਆ ਘਰ ਜਮਿੰਦਾ ਮਰਨੇ ਹੋਰ ਪਏ ਹੁੰਦੇ ਨੂੰ ਪੈਸਾ ਮੇਰੇ ਕੋਲ ਕੋਈ ਨਹੀਂ ਹਾਂ ਮੋਬਾਈਲ ਖਰਾਬ ਹੋ ਗਿਆ ਚਲ ਮੈਂ ਦੇਣੀ ਪੈਸੇ ਤੇ ਮੈਂ ਦੇਣੀ 5000 ਜਿਹੜਾ ਨਾ ਚਲੋ ਆ ਚਾਹ ਦੇਣੀ ਭਰੀ ਅੱਲਾ ਕਰੇ ਤੂੰ ਹੀ ਦਿਲ ਦਾ ਸਾਫ ਨਿਕਲੇ ਉਹ ਨਾ ਹੋਵੇ ਕਿ ਮੂੰਹ ਤੂੰ ਹੱਸਦਾ ਰਹੇ ਤੇ ਦਿਲ 'ਚ ਘੋੜੋ ਵੀ ਨਹੀਂ ਰਹਾ ਅੱਛੂ ਰਿਸ਼ਤੇ ਤੇ ਤੂੰ ਮੇਰਾ ਬਾਪ ਲੱਗਦਾ ਹੈ
लेकिन लोगों नु ते नहीं ना पता। वैसे ना एक गल करा, हाँ मतलब कमाल दी कीती है तू। मेरा हक बनदा क्योंकि मैं तेनू अपने तो जुदा एक मिनट ना मुराद सकदी। इतनी इतना जतन तो कटया मेरे पीछे तू लगी रही है। हाँ इस तो वड्डी भी कुर्बानी होंदी ना ते तेरे पीछे मैं वो भी दे छंडी आ। आफरीन है यार तेनू के तू इतनी मोहब्बत कीती कि तू मेरे पीछे अपनी मां दा निकाह करा छड्या। मेरे ना के दुनिया ना सोचे कि इदे बंदा क्यों आंदा जांदा। बिल्कुल दुनिया का मुंह बंद करवाना ही एवं चाहिदा जिवें मैं मुंह उन्हां दा बंद करवाया है। अच्छा एक गल है कीरा जरूर है, मैं गरीब भी हाँ लेकिन मेरी समाणी दी ना हो सके तो खिदमत कहीं ना कहीं करनी है, वो दी बेइज्जती नूं करनी। मैं तेरे प्यार पीछे कितना केड़ी तेरी समाणी, तेन मैं दस्या नहीं मेरी शादी हुई 8 महीने हो गए, ओंदी खिदमत मैं क्यों करनी। नहीं नहीं लग दिया टप दिया मता तू बोल पमे। तेरी मेहरबानी ए जाके अपनी दो ही समाणी नूं आ। तेन मेरे प्यार दी कसम। चलो ठीक है, एडी वड्डी अगर मैं कुर्बानी दे सकदी आ मुना ते ए भी कोई चीज नहीं। हां ते वैसे ना एक ती ते दो शिकार मां तेरे नाल निकाह ते गाल तेरे नाल ते घर तेरे नाल। चल हुण टोर वे। ओयो लोए लो मेरे अच्छो तू ए केड़ा कार च गते मां नाल भी ते धी नाल भी। तौबा मेरी अल्लाह रब सोनिया मैं की वेदी पई हां। अच्छो आज मैं तेन माफ भी नहीं करता ते मैं सारा पर्दा ओला करके ओ सभी तू केड़े केड़े चांद चाड़ी वदे। कुछ ना खुदा दा खौफ करे आचा, ठीक है तू सरदार नहीं है तेरे को थोड़ा पैसा ज्यादा है उस दा गरूर कीता है। कुछ तौबा मेरी याला, एक तो चल चलो तेरे ना निकाह कीता तेरी धी नु मी और रखी वदा तेन इतनी खबर कोनी भी तेरी धी नाल भी है तो तेरे नाल भी है। तू सारा कुछ वेख के भी अनजान होई वदी है। ए के पियानी है, मैं के पियानी है, मैं तेन भी कहनी तू घर जा की तेरी धी नो चांद चढ़ सिरा तेरे धी ना आशिकी रखण कारण उस तेन ना निकाह कीता। कुछ पर्दा देनी पई ते धी मां ते पर्दा पी देंदी है। तौबा मेरी या अल्लाह की हो जा समाना तोड़ मैं तन भी खैनी है। ओए होए यो जी रन्ना पईयां चबर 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 लाई जांदी है जे इतनी हो में आ तो तू अपने घर वालों संभाल के रखे आ। ओए होए होए अच्छा मैं बहुत ज्यादा खुश हां सच्ची। हां के तू दिन रात ही मेरी आंखों के सामने है। हुन तो कोई नहीं टेंशन। हां आंखों के सामने ही रहना आंखों तो ओ चल होना ही कोई नहीं। आ तेरी धी है ये चांद चाड़े होके मेरी धी है तो नहीं काट सकिया। वे बोया बोया काल में 8 महीने शादी अरे शादी ना सही कितना होया तू घर जा ते मदद से नहीं है। विसा विसा के मारे ना दिया मैं तो तेरे उत्ते भरोसा करके इस घर शादी की आई। मैं तो पता ही ना है कि तू खास अपनी मार के मैंने डांग लई से तू क्यों मेरा गुआर जोड़िया ना उसने मजबूरी शादी तो तू की ताई मैंने कह चुना शादी कर जे अगर तेरा कोई इतना चक्कर आई तो मैंने सीधा दस दें दी मेरी माँ। अगर तेरा जो नादिया चुनल दे लाई तो तू मेरी शादी ना कराई दी मैंने मजबूर ना कराई दी नादिया। तेरा किरदार आए वेख के ना सारी दुनिया का मावा का एतबार दी है तू हट पाई सी जिवें तू मेरे नाल कीती। मेरी माँ मैं माफ कर दे मैनू नहीं पता लगा कि मैं की करदी पई हां मैं तो मेरी जिंदगी बर्बाद कर सकती। मेरी मां माफ कर दे मैनू मेरे कोलो गलती हो गई है मैनू इंज ना करना चाहिदा तेनू दसना चाहिदा कि मैं अच्छू नाल प्यार करदी हां। हुण इस माफी मंगण दा की फायदा। मेरी मां मैनू माफ कर दे मावां ते धीआं नू माफ कर देनियां नू। मेरी मां मैनू माफ कर दे मेरे को बहुत वड्डा गुनाह होया मैनू ते दसना चाहिदा लेकिन मैं नहीं दस सकी मेरे जुरत ही ना इतनी के मैं तेनू दस छड्डा। मैं पूरी बिरादरी दे गुनाह सिर उठा के गल्ला करंदी आ मुन्ना ते नजर कदी ना झुकाई है तू तो मेरी नजर ही झुका छोड़ी हुन मैं केनू की जवाब दे ना। माफ कर दे मां मैनू माफ कर दे। और की हो गया ने गाल तो खलो रहा मैं तो चंगा ही भाई चलो
सीन हुण कहंदा होवे मानूर सियाल ते अच्छू दा हैलो सीन करा स्टार्ट हां